हाँ जी सत श्री अकाल सारे नूं, की हाल है, कायम है जी सिता, होर सुनाओ बई। तां जे इक नवां फार्मूला ते हथ लग्या कह सकते हैं, ते आपां इहदे मैं लिखिया भी है, तां अपने भरा ने मलिक साहब ने भी पाया सीगा, ते इह बहुत ज़्यादा मतलब अपने फार्म दे विच सब तो वड्डी प्रॉब्लम आउंदी आ, हर फार्म दे विच ही आ, गां दे भी आउंदी आ, ते मैनू भी फोन रोज़ मंगवाउंदे रहिंदे आ। ठीक है भी बई, आह प्रॉब्लम आ गई यार, आपां मूँह सड़ी बोल दिंदे आ उहनूं, है ना, शायद मेरे हिसाब नाल तां आपां उहनूं इही कहिणे आ भी मूँह सड़ी बई, है ना, जाने की कहने का भाव जो आप थण चोने वह बंद होने लग जाता थण, तो वह जिम्मे आप कहते कुछ बन गया जां गठ बन गई जां कुछ होर, मूँह छड़ी उन्होंने कहते जो थण दे विचों दुध उन्होंने हट जाए। ठीक है, थण दे विचों दुध उन्होंने हट जाता उन्होंने मूँह छड़ी कह देंदे, आपां उन्होंने मटैट्स भी कह सकते हैं भी यार, मटैट्स भी आपां कह सकते हैं भी मटैट्स आ गई, है ना, उन्होंने मटैट्स का नाम भी दिता वै, पर उन्होंने पुराने अपने सारे भराई जिहड़े पुराने काम करते उन्हें मूँह छड़ी का ना ही देंदे आ, छड़ी है तो वह इस चीज़ पर होंगी है, सोनू भी इस चीज़ का पता है, चल लो मर्जी लत्त पासे करी, चल चल पासे कर पुत, अरे जे आप गल करते हैं आ थान का सुराख है ना, यही बंद कर हो जाता जो आप हूँ ए धार मारते हैं दुध निकल आना ने, तो नहीं इन्हें बंद हो जाना, तो आप जोर लाने दुध नहीं निकलता, जो डॉक्टर सिलाई मारनी पैंती है वो थान के, जो डॉक्टर सिलाई मारते जी वो थान के, जो भी डॉक्टर सूँ पता जी सिलाई मार देंगे डॉक्टर, तो सिलाई भी इदी बजती है, सिलाई भी इस मेरू के जो आह चीज़ बंद हो जाती है डॉक्टर ने की करना, आह चीज़ में फट के तो थानू ओहो क्यों बिलो पूछ मारी, तो इस थानू फट के मतलब ये बेचती वह सिलाई टैप हों, कई तो अपने को कई मेडिकल तो ऊँ मिल जाए सिलाई जो बच्चे पाने दुध आने लग जाता, तो ज एक तरह वह मास व्ढना पैदा सिलाई फेर के, तो गांह वह पक्का हल भी नहीं हों, जो आप मास व्ढता भी थान ने ठीक होना कि नहीं होना, तो प्रॉब्लम भी है, तो पशु दुखी भी बहुत ज़्यादा है ना, इस नाल यही चक्कर का आप जो फार्मूला यही सीगा, फार्मूला वीडियो भी आप छोटी बनावे भी ये जड़िया सारिया चीज़ा आप करके जो देनी है, तीन चार आप टाइम देवे ना, तो तीन चार टाइमों के ही मतलब इन्हें कम ने जमा सैट हो जाना, तो हूँ ये मूँह सड़ी का सब तो पहली तो चीज़ हैगी है जी, 250 ग्राम तो हैगी हालो पाइया, पाइया तो हैगी हालो जी, उस बाद 100 ग्राम हैगी 100 ग्राम हैगा ये मिठा सोडा जी, ये भी आम ही मिल जाते अपना, तो 100 ग्राम हैगी लाल मिर्च 150 ग्राम 125 ग्राम ले लो 100 ग्राम ले लो, तो यह हैगी लाल मिर्च, तो उदू बाद हैगी है जी एक जिमें आप डिटॉल देंदे होंगे सी, मैं अगे भी वीडियो के दसाया सूँ भी आप डिटॉल जदों पशु के ब्लड आने लग जाते कोई भी गां की माझा जो थण के खून आने लग गया, तुम डिटॉल ले लो 100 ml वाली ले लो, वो तीन टाइम कर लो, तीन डंग दे दो, तो चौथे डंग ब्लड ना आऊगा दुध के खून ना आऊगा मतलब थणा के, ठीक है, ये गां के भी समस्या आ जाती है ज्यादा, गां के मैं भी एक दो बारी अजमाया, तो माझे तक कभी कभी समस्या ही आती है, तो यह चीज़ा मैं तो ये चीज़ा अजमाण के नाल मतलब वो ब्लड जमा मतलब बंद हो जाता, ये फार्मूला ये भी चल जे आप डिटॉल की गल वक्री है भी जिमें अपना वो हों लाइफ साबण भी आँदी अपनी कटियां मारन वास्ते अपन दिखाई जाती है, तो उन्होंने भी यही प्रोसैस हों, ठीक है, एक जिमें आप साबण ले ली, एक साबण ले ली 100 ग्राम ये कालिया मिर्चा जी 100 ग्राम काली जीरी 100 ग्राम काली जीरी, ये चीज़ा हूँ दोबारे फिर रिपीट करा दिना 250 ग्राम हालो जी 100 ग्राम मिठा सोडा 100 ग्राम लाल मिर्च तो एक साबण लाई फोर कह देंगे एक इदा कहें है ना जिमें डिटॉल साबण कह लो अपने डिटॉल सब तो वधिया आउंदी है डिटॉल साबण, ठीक है जी, तो एक साबण होगी उन्होंने बरीक करके बच्चे कट के ऐ जमा छोटा छोटा पीस करके बच्चे पा देने, तो 100 ग्राम कालिया मिर्चा तो 100 ग्राम काली जीरी, ये सारिया चीज़ों मिक्स करके कट्ठिया कर लेनिया, कट्ठिया करके इनू आप वधिया किसी चंगे मतलब मिक्स करके तो इहदियां पिन्नियां बना लो, पिन्नियां बना के जिहड़ा एक नाल सरों का तेल लेना तुसीं अद्धा किलो, ठीक है, ये चीज़ पिन्नियां दे के वो मज्ज नूं सारियां नूं मज्ज आपां दी गां की उहनूं फड़ के मूँह दियां ये सारे समान दियां पिन्नियां धक्क दो अंदर, पिन्नियां देण तों बाद इहनूं नाल दे नाल जीव नहीं कदे वास्ते भी फड़ी दी हुंदी जे कोई नाल दे नाल आपां चीज़ देणी, चलो पिन्नियां तां गल वक्खरी है जाड़ थल्ली देणी आ, जदों आपां सरों का तेल भी देना उहनूं पाउंदी नाल च दो वारी च पा लो, ठीक है, एकदम टेढ़ी नहीं करनी चाहिए, तो उहदी जीव नहीं फड़नी चाहिए, कल्ला मूँह इहदे सैड ते उंगल पा के आपां खोलना, तो आप जिवें कह सकते हैं जिवें आपां इहदे ते ला लो आपां वी जे आपां झोटे नूं आपां करदे आं ऐ सैड तो फट के मूँह खोल देना है, ठीक है जी, इस तरह नाल इधर दी पा लेनी है ते इधर दी कट लेनी है, तो जाने की भी जीव नहीं फड़नी, आपां जीव एक ढक्कण का काम करती है, जिवें आपां पानी आ वधाउणे घटाउणे उही गल है, मूहरे जदों जीव लगती है आपकी मर्जी नाल भावें सारी ले जाए, तो भावें आपकी मर्जी के नाल थोड़ा पहले दो घुट्टां च पी ले,
ਇਦਾਂ ਤੁਸੀਂ ਇਹ ਚੀਜ਼ ਦੇਣੀ ਆ ਬਾਈ ਜੀ, ਇਹ 3 ਕੁ ਦਿਨ ਲਗਾਤਾਰ ਤੁਸੀਂ ਦੇ ਸਕਦੇ ਆ, 3 ਕੁ ਦਿਨਾਂ ਦੇ ਵਿੱਚ ਜਿਹੜਾ ਰਿਜ਼ਲਟ ਹੈ ਤੁਹਾਡੇ ਕੋਲ ਆਜੂਗਾ। ਠੀਕ ਹੈ, ਤਾਂ ਜਿਹੜੇ ਜਿਹੜੇ ਭਰਾ ਨੂੰ ਰਿਜ਼ਲਟ ਮਿਲੀ ਗਿਆ ਅਤੇ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੀ, ਚਲੋ ਮੈਸੇਜ ਕਰੋ, ਕਿਉਂਕਿ ਮੈਨੂੰ ਵੀ ਹਰ ਵਕਤ ਐਂ ਹੁੰਦਾ ਇਹ ਚੀਜ਼ਾਂ ਲੈ ਕੇ ਆਉਣਾ ਵੀ ਚਲੋ ਭਰਾਵਾਂ ਦਾ ਯਾਰ ਫਾਇਦਾ ਹੁੰਦਾ ਕੋਈ ਵੀ ਆ, ਹੈ ਨਾ, ਤਾਂ ਹਰ ਵਕਤ ਤਾਂ ਚੰਗੀਆਂ ਚੀਜ਼ਾਂ ਤਾਂ ਜੇ ਆਪਾਂ ਵਰਤਾਂਗੇ ਜਾਂ ਚੰਗੀਆਂ ਸ਼ੇਅਰ ਕਰਾਂਗੇ ਤਾਂ ਸਾਰੇ ਭਰਾਵਾਂ ਦੀ ਉਹਦੇ ਵਿੱਚ ਫਾਇਦਾ। ਅਤੇ ਬਾਕੀ ਮੈਂ ਤਹਿ ਦਿਲੋਂ ਧੰਨਵਾਦ ਹਾਂ ਬਾਈ ਸਾਰੇ ਪਿਆਰ ਕਰਨ ਵਾਲੇ ਭਰਾਵਾਂ ਦਾ, ਤਾਂ ਤੁਹਾਨੂੰ ਮੈਂ ਕੀ ਆਖਾਂ, ਹੈ ਨਾ, ਵੀ ਦਿਲੋਂ ਮੈਂ ਧੰਨਵਾਦ ਕਰਦਾ ਸਾਰੇ ਭਰਾਵਾਂ ਦਾ ਅਤੇ ਲਵ ਯੂ ਆ ਸਾਰਿਆਂ ਨਾਲ। ਤਾਂ ਜਿਹੜੇ ਵੀਰ ਅਤੇ ਬਹੁਤ ਸਪੋਰਟ ਕਰਦੇ ਆ, ਵੀ ਕਹਿਣ ਦਾ ਭਾਵ ਕਮੈਂਟ ਲਾਇਕ ਸ਼ੇਅਰ ਜੀ ਸਟਾਰ ਜੀ ਸਾਰੇ ਭਰਾ, ਹੈ ਨਾ, ਅਤੇ ਇਹਦੇ ਲਈ ਤਹਿ ਦਿਲੋਂ ਧੰਨਵਾਦ ਹੈ। ਤਾਂ ਵਧੀਆ ਲੱਗਦੀ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਬਾਈ ਵੱਧ ਤੋਂ ਵੱਧ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਫਾਰਮੂਲੇ ਚੰਗੇ ਫਾਰਮਾਂ ਦੇ ਨਾਲ ਗੱਲ ਕਰਕੇ ਨਾ ਚੰਗੇ ਜਿਹੜੇ ਫਾਰਮੂਲੇ ਆਪਣੇ ਕੋਲ ਲਿਖੇ ਹੋਏ ਆ ਉਹ ਵੀ ਨਾਲ ਸਾਂਝੇ ਕਰਾਂਗੇ ਤੁਹਾਡੇ, ਅਤੇ ਜਿਹੜੇ ਕਹਿਣ ਦਾ ਭਾਵ ਆਪਣੇ ਕੋਲ ਹਜੇ ਮਤਲਬ ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ ਉਹ ਆਪਾਂ ਹੁਣ ਜਿਵੇਂ ਅੱਜ ਵੀ ਮੈਂ ਅੰਕਲ ਵਰਗੇ ਨਾਲ ਫਾਰਮ 'ਤੇ ਗਿਆ ਸੀ, ਕੱਲ੍ਹ ਨੂੰ ਉਹਨਾਂ ਦੇ ਫਾਰਮ ਦੀ ਵੀਡੀਓ ਆਉਣੀ ਆ ਆਪਣੇ ਚੈਨਲ 'ਤੇ, ਅਤੇ ਹੁਣ ਥੋੜ੍ਹਾ ਜਿਹਾ ਪ੍ਰੋਸੈਸ ਬਦਲਾਂਗੇ। ਜਿਹੜਾ ਪਿੰਦੀ ਸਿੱਧੂ ਫਾਰਮ ਹੈ ਯੂਟਿਊਬ ਦਾ ਚੈਨਲ ਆ ਉਹਦੇ ਉੱਤੇ ਆਪਾਂ ਜਿਹੜੀਆਂ ਘਰ ਦੀਆਂ ਵੀਡੀਓ ਦੇ ਬਲੌਗ ਪਾਵਾਂਗੇ ਜ਼ਿਆਦਾਤਰ, ਤਾਂ ਜਿਹੜੀ ਫੇਸਬੁੱਕ ਆ ਫੇਸਬੁੱਕ 'ਤੇ ਮਤਲਬ ਆਲ ਰਾਊਂਡ ਹੀ ਮਤਲਬ ਹਰ ਮਤਲਬ ਫਾਰਮ ਦੀ ਜਿਹੜਾ ਵੀ ਫਾਰਮ ਕਾਮਯਾਬ ਫਾਰਮ ਹੈ ਭਾਵਾਂ ਦੀ ਉਹ 5 ਪਸ਼ੂਆਂ ਵਾਲਾ ਅਤੇ ਭਾਵਾਂ ਦੀ ਉਹ 20 ਪਸ਼ੂਆਂ ਵਾਲਾ ਅਤੇ ਭਾਵਾਂ ਦੀ 10 ਪਸ਼ੂ ਆ, ਜਿੰਨੇ ਵੀ ਮਰਜ਼ੀ ਆ, ਕਹਿਣ ਦਾ ਭਾਵ ਵੀ ਕਾਮਯਾਬ ਜਿਹੜਾ ਬੰਦਾ ਆਪਦੀ ਮਿਹਨਤ ਕਰਕੇ ਵਧੀਆ ਟਾਈਮ ਪਾਸ ਕਰਦੇ ਹਾਂ ਆਪਾਂ, ਹੈ ਨਾ, ਸਹਿਕ ਧੰਦਾ, ਉਹਨਾਂ ਦੀਆਂ ਵੀਡੀਓ ਬਣਾਉਂਦੇ ਰਿਹਾ ਕਰਾਂਗੇ। ਬਾਕੀ ਬਾਈ ਦੇਖਣ ਵਾਲੇ ਤੁਸੀਂ ਭਰਾ ਬਣੋ ਅਤੇ ਵੱਧ ਤੋਂ ਵੱਧ ਸਪੋਰਟ ਕਰਦੇ ਰਿਹਾ ਕਰੋ, ਤਾਂ ਤਹਿ ਦਿਲੋਂ ਧੰਨਵਾਦ ਹੈ ਵੀਰੇ। ਅਤੇ ਕੋਸ਼ਿਸ਼ ਕਰੀਦੀ ਆ ਵੀ ਹਰ ਭਰਾ ਦਾ ਅਸੀਂ ਜਵਾਬ ਦੇਈਏ, ਤਾਂ ਪਰ ਇੱਕ ਚੀਜ਼ ਥੋੜ੍ਹੀ ਜਿਹੀ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਇਕੱਲਾ ਹੋਣ ਕਰਕੇ ਥੋੜ੍ਹਾ ਜਿਹਾ ਪ੍ਰੋਬਲਮ ਪੈ ਜਾਂਦੀ ਹੈ, ਹੈ ਨਾ, ਵਾਰੀ ਵਾਰੀ, ਤਾਂ ਕਈ ਵਾਰੀ ਆਪਾਂ ਨੂੰ ਵਾਰੀ ਵਾਰੀ ਵਟਸਐਪ ਨਹੀਂ ਖੋਲ੍ਹਿਆ ਜਾਂਦਾ, ਟਾਈਮ ਤੋਂ ਟਾਈਮ ਹੀ ਖੋਲ੍ਹਿਆ ਜਾਂਦਾ ਜਾਂ ਤੜਕੇ ਜਾਂ ਹੱਥ ਨਹੀਂ ਜਾਂਦਾ ਪੈ ਰਹੇ, ਹੈ ਨਾ, ਕੁਛ ਟਾਈਮ ਹੀ। ਕਈ ਵਾਰੀ ਵਟਸਐਪ ਦੇ ਵਿੱਚ ਵੀ ਫੋਨ ਆ ਜਾਂਦੇ ਆ, ਉਦੋਂ ਮਤਲਬ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂਦਾ, ਫਿਰ ਹੱਥ ਨਹੀਂ ਦੇਣੇ ਪੈਂਦੇ ਆ। ਤਾਂ ਜਿਵੇਂ ਮਤਲਬ ਜਿਹੜੀ ਚੀਜ਼ ਆਪਾਂ ਫਾਰਮੂਲਾ ਹੁਣ ਜਿਵੇਂ ਅੱਜ ਵਾਲਾ ਫਾਰਮੂਲਾ ਦੱਸਤਾ, ਇਹ ਸਾਰਾ ਇਕੱਠਾ ਕਰਕੇ ਦੇਣਾ, ਅਤੇ ਜਿਹੜਾ ਇਕੱਲਾ ਸਰੋਂ ਦਾ ਤੇਲ ਹੈ 1/2 ਕਿਲੋ ਉਹ ਬਾਅਦ ਦੇ ਵਿੱਚ ਦੇਣਾ, ਜਦੋਂ ਪਿੰਨੀਆਂ ਦੇਤੀਆਂ ਨਾਲ ਦੀ ਨਾਲ ਸਰੋਂ ਦਾ ਤੇਲ ਦੇ ਦੇਣਾ, ਬਸ ਇਹਦਾ ਆਹੀ ਫਾਰਮੂਲਾ ਵੀਰ ਬਣ ਕੇ। ਠੀਕ ਹੈ, ਮੈਂ ਦੁਬਾਰੇ ਵੀ ਇਹਦੇ ਵਿੱਚ ਰਿਪੀਟ ਕਰ ਦਿੰਦਾ, ਹੈ ਨਾ, ਨਹੀਂ ਪਤਾ ਲੱਗਦਾ, 250 ਗ੍ਰਾਮ ਹਾਲੋਂ, 100 ਗ੍ਰਾਮ ਮਿੱਠਾ ਸੋਡਾ, 100 ਗ੍ਰਾਮ ਲਾਲ ਮਿਰਚ ਆ ਗਈ, ਠੀਕ ਹੈ ਜੀ, ਇੱਕ ਡਟੋਲ ਸਾਬਣ ਆ ਗਈ, 100 ਗ੍ਰਾਮ ਕਾਲੀ ਮਿਰਚ ਆ ਗਈ, 100 ਗ੍ਰਾਮ ਕਾਲੀ ਜੀਰੀ ਆ ਗਈ। ਇਹਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਮਿਕਸ ਕਰਕੇ ਇਹਦੀਆਂ ਪਿੰਨੀਆਂ ਬਣਾ ਕੇ ਮੈਸ ਦੇ ਅੰਦਰ ਸਿੱਟੋ, ਸਿੱਟਣ ਸਾਰ ਨਾਲ ਦੀ ਨਾਲ 'ਚ ਤੇਲ ਪਾਇਆ ਵਾ ਹੋਏ ਕੋਲ, ਅਤੇ 1/2 ਕਿਲੋ ਤੇਲ ਦੇਣਾ, 500 ਗ੍ਰਾਮ ਤੁਸੀਂ 500 ਗ੍ਰਾਮ ਇਹਨਾਂ ਨੂੰ ਤੇਲ ਦੇ ਸਕਦੇ ਹਾਂ ਜੀ। ਅਤੇ ਇਹ ਹੈਗਾ ਅੱਜ ਦਾ ਫਾਰਮੂਲਾ ਮੂੰਹ ਸੜੀ ਦਾ, ਜਿਹੜਾ ਥਣ ਦਾ ਮੇਰੂ ਬੰਦ ਹੋ ਜਾਂਦਾ, ਦੁੱਧਾਂ ਨੂੰ ਹਟ ਜਾਂਦਾ, ਮੂੰਹ ਸੜੀ ਕਹਿ ਜਾਂਦੇ ਜੀ, ਇਹ ਉਹਨਾਂ ਦਾ ਵੱਡੇ ਭਾਈ। ਤਾਂ ਹੁਣ ਇਹ ਚੀਜ਼ ਧਿਆਨ ਨਾਲ ਲਿਖ ਲਓ, ਵੀਰ ਬਣ ਕੇ ਰਿਕੁਐਸਟ ਹੀ ਆ, ਹੈ ਨਾ, ਤਾਂ ਜਿਵੇਂ ਹੁਣ ਆਪਾਂ ਇਹ ਦੇਣੀ ਵੀ ਇੱਕ ਟਾਈਮ ਹੀ ਆ, 3 ਦਿਨ ਲਗਾਤਾਰ ਇਹ ਇੱਕ ਟਾਈਮ ਦੀ ਫਾਰਮੂਲਾ 3 ਦਿਨ ਲਗਾਤਾਰ ਦੇ ਦਿਓ ਇੱਦਾਂ ਹੀ, ਤਾਂ 3 ਦਿਨਾਂ ਦੇ ਵਿੱਚ ਰਿਜ਼ਲਟ ਤੁਹਾਡੇ ਕੋਲ ਆਜੂਗਾ। ਅਤੇ ਮੈਸੇਜ ਕਰਕੇ ਮੈਨੂੰ ਜ਼ਰੂਰ ਉਸੇ ਵੀਡੀਓ 'ਤੇ ਕੱਢ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਬਾਈ ਇਹ ਚੀਜ਼ ਵਰਤ ਲਈ ਤਾਂ ਸਾਨੂੰ 3ਜੇ ਦਿਨ ਰਿਜ਼ਲਟ ਮਿਲ ਗਿਆ, 2ਜੇ ਦਿਨ ਮਿਲ ਗਿਆ ਕਿ 2ਜੇ ਦਿਨ ਹੀ ਮਤਲਬ ਥੋੜ੍ਹਾ ਜਿਹਾ ਫਰਕ ਪੈ ਗਿਆ। ਠੀਕ ਹੈ, ਇਹ ਚੀਜ਼ਾਂ ਦੇ ਨਾਲ ਹੀ ਸਾਨੂੰ ਵੀ ਹੌਸਲਾ ਮਿਲਦਾ, ਤਾਂ ਜਿਹੜੇ ਨਵੇਂ ਭਰਾ ਗਏ ਅਤੇ ਉਹਨਾਂ ਨੂੰ ਵੀ ਬਹੁਤ ਵੱਡਾ ਇਹ ਜਿਹੜਾ ਆਪਣਾ ਕੋਈ ਵੀ ਫਾਰਮੂਲਾ ਦੇਸੀ ਢੰਗ ਵਾਲੇ, ਤਾਂ ਆਮ 1000 ਰੁਪਏ ਆਪਣੇ ਮਟੈਟਸ ਦੇ ਵਾਸਤੇ ਆਪਾਂ ਗਾਲ ਦਿੰਦੇ ਹਾਂ। ਤਾਂ ਇਹੀ ਮੇਰਾ ਕਹਿਣਾ ਸੀਗਾ ਜੀ, ਬਾਕੀ ਸਤਿ ਸ਼੍ਰੀ ਅਕਾਲ, ਧੰਨਵਾਦ, ਅਤੇ ਵੱਧ ਤੋਂ ਵੱਧ ਅਤੇ ਮਦਦ ਕਰਨ ਵਾਸਤੇ, ਠੀਕ ਹੈ, ਸਾਰੇ ਭਰਾਵਾਂ ਦਾ ਧੰਨਵਾਦ। ਤਾਂ ਬਾਕੀ ਪਹਿਲਾਂ ਤਾਂ ਮੈਨੂੰ ਜਦੋਂ ਸਟਾਰਟਿੰਗ ਦੇ ਵਿੱਚ ਹੀ ਆਹ ਆਪਣੇ ਭਰਾ ਸਟਾਰ ਭੇਜਣ ਲੱਗੇ ਸੀ, ਮੈਨੂੰ ਉਹਦੇ ਬਾਰੇ ਪਤਾ ਨਹੀਂ ਸੀ, ਤਾਂ ਹੁਣ ਥੋੜ੍ਹਾ ਜਿਹਾ ਪਤਾ ਉਹਦੇ ਉੱਤੇ ਲਿਖਿਆ ਹੁੰਦਾ, ਹੈ ਨਾ, ਤਾਂ ਹੁਣ ਉਹਦੇ ਵਿੱਚ ਆਪਾਂ ਨੂੰ ਟਾਰਗੇਟ ਦਿੱਤਾ ਸੀ ਉਹਨਾਂ ਨੇ 5000 ਸਟਾਰ ਦਾ, ਵੀ 5000 ਸਟਾਰ ਵੀ ਤੁਸੀਂ ਮਹੀਨੇ 'ਚ ਪੂਰਾ ਕਰ ਸਕਦੇ ਆ, ਅਤੇ ਤੁਹਾਡੇ ਪਿਆਰ ਸਦਕਾ ਉਹ ਸਟਾਰ ਤੁਸੀਂ ਸਿਰਫ ਉਹ ਮੇਰੇ ਹਿਸਾਬ ਨਾਲ 6 ਦਿਨਾਂ 'ਚ 5.5 ਦਿਨਾਂ ਦੇ ਵਿੱਚ ਤੁਸੀਂ ਉਹ ਟਾਰਗੇਟ ਜਿਹੜਾ ਸੀਗਾ ਫੇਸਬੁੱਕ ਵਾਲਿਆਂ ਦਾ ਉਹ ਪੂਰਾ ਕਰਤਾ। ਹੁਣ ਤਾਂ ਆਪਾਂ ਨੂੰ ਪਤਾ ਨਹੀਂ ਵੀ ਭੇਜੇ ਜਾਂਦੇ ਕਿ ਨਹੀਂ ਭੇਜੇ ਜਾਂਦੇ, ਕਿਉਂਕਿ ਇੱਧਰੋਂ ਤਾਂ ਬਸ ਕਿਰਾਂ ਜਦੋਂ ਕੋਈ ਆਉਂਦਾ ਉਦੋਂ ਸ਼ੋਅ ਹੁੰਦਾ ਹੁੰਦਾ ਵੀ ਠੀਕ ਆ ਵੀ ਭੇਜਤਾ, ਉਦੋਂ ਬਾਅਦ ਤਾਂ ਪਤਾ ਨਹੀਂ ਲੱਗਦਾ ਵੀ ਉਹ ਜਿਹੜਾ ਟਾਰਗੇਟ ਸੀ 5000 ਵਾਲਾ ਉਹ ਪੂਰਾ ਹੋ ਗਿਆ ਸੀਗਾ, ਇਦੋਂ ਬਾਅਦ ਦਾ ਨਹੀਂ ਪਤਾ ਹਜੇ ਪ੍ਰਸਿੱਧ ਦਾ। ਬਾਕੀ ਬਹੁਤ ਬਹੁਤ ਧੰਨਵਾਦ ਵੀਰੇ, ਭੇਜਦੇ ਰਿਹਾ ਕਰੋ, ਠੀਕ ਹੈ। ਤਾਂ ਤੁਹਾਨੂੰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਦੀਆਂ ਵੀਡੀਓ ਪਾਉਂਦੇ ਰਹਾਂਗੇ ਜਿਹਦੇ ਨਾਲ ਤੁਹਾਨੂੰ ਵੀ ਮਾਣ ਹੋਵੇ, ਤੁਹਾਨੂੰ ਵੀ ਐਂ ਲੱਗੇ ਵੀ ਹਾਂ ਯਾਰ ਵੀ ਜਿਹੜੀ ਚੀਜ਼ ਪਿੰਦੀ ਹੈ ਸਹੀ ਕਹਿੰਦਾ, ਅਤੇ ਅੱਜ ਤੱਕ ਸਹੀ ਗੱਲ ਕਹਿੰਦੇ ਰਹਾਂਗੇ, ਅਤੇ ਸਹੀ ਤੋਂ ਬਿਨਾਂ ਵੀਰੇ ਕੁਛ ਨਹੀਂ ਦੱਸਾਂਗੇ, ਠੀਕ ਹੈ। ਜਿਹੜੀਆਂ ਮੱਝਾਂ ਦੀ ਵੀਡੀਓ ਆਪਾਂ ਬਗਾਨੀਆਂ ਮੱਝਾਂ ਦੀ ਵੀਡੀਓ ਪਾਉਣੇ ਹੁੰਦੇ ਹਾਂ, ਸਿੰਚਾਈ 'ਤੇ ਪਾਉਣੇ ਹੁੰਦੇ ਆ, ਜਿੰਨੇ ਲੀਟਰ ਵਾਲੀ ਮੱਝ ਹੈ ਉਨੇ ਲੀਟਰ ਵਾਲੀ ਆਪਾਂ ਪਾਉਣੇ ਹੁੰਦੇ ਹਾਂ, ਅਤੇ ਕੋਸ਼ਿਸ਼ ਆਪਣੀ ਇਹੀ ਰਹਿੰਦੀ ਆ ਵੀ 15-16 ਲੀਟਰ ਤੋਂ ਘੱਟ ਵਾਲੀ ਮੱਝ ਦੀ ਆਪਾਂ ਵੀਡੀਓ ਨਾ ਪਾਈਏ, ਕਿਉਂਕਿ 15-16 ਲੀਟਰ ਤੋਂ ਘੱਟ ਵਾਲੀ ਮੱਝ ਜਿਹੜੀ ਹੈਗੀ ਆ ਫਾਰਮ 'ਤੇ ਪੜਤਾ ਵੀ ਨਹੀਂ ਪਾਉਂਦੀ। ਤਾਂ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਰਹੂ ਵੀ 15-16 ਲੀਟਰ ਵਾਲੀ ਜਿਹੜੀ ਮੱਝ ਹੈ ਵੀ ਉਹਨਾਂ ਦੀਆਂ ਵੀਡੀਓ ਆ ਗਈਆਂ, ਉੱਤੇ ਵਾਲੀਆਂ ਤਾਂ ਆਪਾਂ ਦੀ 30 ਲੀਟਰ ਵਾਲੀ ਦੀ ਪਾ ਦਈਏ, 25
ਤਾਂ ਧੰਨਵਾਦ ਬਾਈ ਸਾਰਿਆਂ ਦੀ ਤਹਿ ਦਿਲੋਂ।